ਵਾਰੀਆਂ ਪਰ ਸਾਨੂੰ ਪੰਜਾਬ ਦਾ ਵੀ ਹਾਲ ਮਾੜਾ ਵਾ ਵੀ ਵਿਕਸਿਤ ਕੀਤਾ ਉਹ ਸਿਆਸਤਦਾਨ ਸੀ ਗੁਰੂ ਅੱਜ ਕਹਿੰਦਾ ਜਿੱਥੋਂ ਮਰਜ਼ੀ ਨਾ ਉਹ ਸਾਲਾ मैं कहना बिल्कुल विरोध होना चाहिए। विरोध इस करके है कि भी सानू इस हालत दे विच पहचान दा जिम्मेवार कौन है, वह राजनेता जिम्मेवार ने ना जेडे अज वोट मंगन आ रहे ने, पर हुण क्यों साडे विच आ रहे ने, जदों उन्हां दा राज सी उदों उन्होंने साडे पक्ष दे कानून क्यों नहीं बनाए, वो साडे दोषी ने, साडे नीतिकार साडे दोषी ने, फिर क्यों पढ़ते हैं हुण साडे पिंड च आके भज्जो इत्थों, या जो तुहाडी सरकार सी बनाउंदे कानून जे साडे नीति सानू मारन दे दोषी साडे नीतिकार ने। अज करजे 2 लाख दे करजे किसान आत्महत्या करदे, 20,000 दे करजे च 20,000 करोड़ दे करजे दे विच पूंजीपति ने क्यों नहीं आत्महत्या की किसी ने, कोई एक बंदा जेल च गया सारे देश, असी RTI लाई के 500 करोड़ तो ज़्यादा दिक्कत ने डिफाल्टर ने, साडे कोल जवाब आया नहीं दस सकते, देश का बिजनेस खराब होएगा, 500 करोड़ तो बड़े डिफाल्टर का ना दस्या ना दस्या, देश को पता नहीं होना चाहिए साडा चोर कहड़ा है, सानू साडे चोर का ना नहीं दसते। आ किसान जिहड़ा देश भगत है जिन्हें देश को बचाने वास्ते लोन लिया है, उन्होंने फांसी वह फांसी खाए, देश का पूंजीपति जिहड़ा 50,000 करोड़ मार के भज गया, विदेशों से भज गया, वो वास्ते कोई कानून नहीं है, ये नीतिकार दोषी ने, क्यों बढ़न दईए आप पिंड भजाओ इन्हों। चुनौती 80 लाख 90 लाख वोट सरकार बन रही है फिर कि चुनौती सामने असी 9 महीने सड़क पर बह सकते हैं, असी 9 दिन आप इलेक्शन नहीं लड़ सकते, चाहे केजरीवाल की पार्टी हो, चाहे बादलों की पार्टी हो, चाहे कांग्रेस की पार्टी हो, बिजली फ्री देने की तो गल सारे करते हैं, बिजली फ्री देने की होए भीख देने की हो जाएगा, साडे फंग पाड़ते हैं, सानू अपंग करते हैं, सानू फिर साडे भीख देंगे ने, पहला भुख दो फिर भीख दो, बस इस नीति से चलीए। लास्ट का करी जाओ भावे मैसेज असी ये देना चाहेंगे भी आ जी पार्टियां ने यही थोड़ी दोषी है, तो इस हालत के पछाण के लिए यही थोड़े दोषी है, तो दोषी थोड़े को आ रहे हैं, हम दोषियों के व्यवहार यूपी नो भी घट है, पेमेंट रुकी हुई है, तो पंजाब जरा समृद्ध भाई साढ़े अपने गन्ने की पेमेंट नहीं भाई, दूजे पास असं करजे फांसी खा रहे हैं, कोई तरीका थोड़ा ही है, तो इन्ना को तो सानू दे दो जिन्ने सा खर्चा पूरा हो जाए, इन्ना को तो दे दो यार, दूजे स्टेटा नो घटता क्यों, नाले तो पंजाब कहते सब तो उत्ते है, नाले फिर आप कंपीटीशन आप यूपी नाल भी नहीं कर सकते, ठीक है, तो 400 रुपये गन्ने का रेट अज के टाइम घट तो घट होना चाहिए, इस तो घट गन्ना पता नहीं है जी, मेरी तो हाजरी है सारे पंजाब हाजरी, जिथे लोड़ पेगी पूरे देश जिथे लोड़ पेगी उत्थे साडी हाजरी है, कल्ली हाजरी की गल है, भिड़ना पेगा वह भी कर लेंगे आपां, आपां नूं की रौला है।
ਤੇ ਬਗਰੇੜੀਆ ਸਾਹਿਬ ਨੇ ਕਿਹਾ ਸੀ ਕਿ ਅਸੀਂ ਕੋਆਪਰੇਟਿਵ ਬਣਾਵਾਂਗੇ, ਕੀ ਇਹ ਸੰਭਵ ਹੈ? ਦੇਖੋ ਉਹ ਤਾਂ ਉਹਨਾਂ ਦਾ ਇੱਕ ਆਈਡੀਆ ਹੈ, ਸੰਭਵ ਹੈ, ਕੁਛ ਵੀ ਸੰਭਵ ਹੈ। ਜਿਹੜਾ ਹੋ ਕੀ ਰਿਹਾ ਆਪਣੇ ਦੇਸ਼ ਦੇ ਵਿੱਚ, ਜਿਹੜਾ WTO ਦੇ ਵਿੱਚ ਦੇਸ਼ ਦੀ ਸਰਕਾਰ ਸ਼ਾਮਿਲ ਹੋ ਗਈ ਨਾ, ਉਹਦੇ 'ਚ ਆਪਣੇ ਦੇਸ਼ ਦੀ ਖੇਤੀ ਨੂੰ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਕਰਨਾ ਪਏਗਾ। ਅਤੇ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਕਰੀਏ, ਉੱਥੇ 10 ਵਰਗ ਕਿਲੋਮੀਟਰ ਐਵਰੇਜ ਹੈ। ਸਾਡੇ ਦੇਸ਼ ਦੇ ਵਿੱਚ 82% ਲੋਕ ਹੋਣ ਜਿਨ੍ਹਾਂ ਦੇ 2.5 ਏਕੜ ਤੋਂ ਘੱਟ ਐਵਰੇਜ ਹੈ, ਕਿਵੇਂ ਮੁਕਾਬਲਾ ਕਰਾਂਗੇ? ਕੋਈ ਵਿਉਂਤਬੰਦੀ ਸਾਨੂੰ ਵੀ ਕਰਨੀ ਪਏਗੀ। ਇਹ ਲੌਂਗ ਟਰਮ ਦੀ ਗੱਲ ਮੈਂ ਕਹਿ ਰਿਹਾ, ਲੌਂਗ ਟਰਮ ਦੀ ਗੱਲ ਕਹਿ ਰਿਹਾ। ਆਪਾਂ ਕੋਆਪਰੇਟਿਵ ਖੇਤੀ ਕਰ ਸਕਦੇ ਹਾਂ, ਆਪਾਂ 10 ਕਿਸਾਨ ਇਕੱਠੇ ਹੋ ਕੇ ਟਰੈਕਟਰ ਨਹੀਂ ਲੈ ਸਕਦੇ ਇੱਕ, ਜੇ ਆਪਾਂ 10 ਨੇ 10 ਟਰੈਕਟਰ ਲੈ ਜੇ 10 ਇੱਕ ਜਗ੍ਹਾ ਇਕੱਠੇ ਹੋਣ ਤੁਸੀਂ ਕੁਛ ਕੰਮ ਚੱਲ ਜਾਏਗਾ? ਇੰਨੀ ਕੁ ਤਾਂ ਸਹਿਮਤੀ ਕਰਨੀ ਹੈ, ਥੋੜ੍ਹੇ ਜਿਹੇ ਨਿਯਮ ਬਣਾਉਣੇ ਪੈਣੇ ਉਹਦੇ ਵਾਸਤੇ। ਆਹ ਕੋਆਪਰੇਟਿਵ ਮਿੱਲਾਂ ਨੇ ਨਹੀਂ ਚੱਲ ਰਹੀਆਂ, ਸ਼ੂਗਰ ਮਿੱਲਾਂ, ਇਹ ਕੋਆਪਰੇਟਿਵ ਦੇ ਹੈ। ਸਾਰਿਆਂ ਨੇ ਆਪਾਂ ਨੇ ਸ਼ੇਅਰ ਪਾਇਆ ਥੋੜ੍ਹਾ ਥੋੜ੍ਹਾ, ਤੁਸੀਂ 20,000 ਪਾਤੇ, ਮੈਂ 15,000 ਪਾਤੇ, ਆਪ ਚੱਲ ਰਹੀ ਹੈ ਅੱਗੇ। ਕੋਆਪਰੇਟਿਵ ਸਿਸਟਮ ਤਾਂ ਬਹੁਤ ਚੰਗਾ ਚੱਲ ਸਕਦਾ, ਪਰ ਉਹਦੇ 'ਚ ਥੋੜ੍ਹੀ ਜਿਹੀ ਇਮਾਨਦਾਰੀ ਚਾਹੀਦੀ ਹੈ, ਬਸ ਇੰਨਾ ਕੁ ਹੈ। ਸਾਡੇ ਦੇਸ਼ 'ਚ ਇਮਾਨਦਾਰੀ ਘੱਟ ਹੈ। ਇੱਕ ਜਿਹੜਾ ਪੂਰੇ ਭਾਰਤ ਦਾ ਕਿਸਾਨ ਹੈ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਅੰਦੋਲਨ ਕਰ ਰਿਹਾ, ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਅੰਦੋਲਨ ਕਰੇਗਾ ਸ਼ੁਰੂ? ਅਜੇ ਤਾਂ ਸੈਂਟਰ ਦੇ ਖਿਲਾਫ ਲੜ ਰਹੇ ਹਾਂ, ਅਜੇ ਤਾਂ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਦੇ ਅੰਡਰ 'ਤੇ ਅਗੰਨੇ ਵਾਲਾ ਹੈ, ਪੰਜਾਬ ਸਰਕਾਰ ਦੇ ਖਿਲਾਫ ਲੜਨਾ ਪਏਗਾ। ਅਤੇ ਮੇਜਰ ਜਿਹੜਾ ਜਾਂ ਅੱਜ ਦਾ ਅੰਦੋਲਨ ਉਹ ਸੈਂਟਰ ਦੇ ਖਿਲਾਫ, ਕਿਉਂਕਿ ਕਾਨੂੰਨ ਸੈਂਟਰ ਨੇ ਬਣਾਏ ਨੇ, ਪੰਜਾਬ ਸਰਕਾਰ ਨੇ ਉਹਦੇ ਪੱਖ 'ਚ ਰੈਜੂਲੇਸ਼ਨ ਵੀ ਪਾਸ ਕਰਤਾ ਸੀ, ਪਰ ਐਕਚੁਅਲੀ ਤਾਂ ਸੈਂਟਰ ਦਾ। ਇੱਕ ਪਾਸੇ ਕਿਸਾਨ ਯੂਨੀਅਨ ਵਾਲੇ ਕਹਿ ਰਹੇ ਨੇ ਕਿ ਅਸੀਂ ਚੋਣਾਂ ਲੜਾਂਗੇ, ਲੇਕਿਨ ਜਦ ਜਿਵੇਂ ਜਿਵੇਂ ਹੁਣ ਚੋਣਾਂ ਨਜ਼ਦੀਕ ਆ ਰਹੀਆਂ, ਤਾਂ ਲੋਕ ਕਿਸਾਨ ਯੂਨੀਅਨ ਦੇ ਝੰਡੇ ਲਾ ਕੇ ਆਪਣੇ ਘਰਾਂ ਦੇ ਉੱਪਰ ਜਿਹੜੇ ਹੈਗੇ ਮਤਲਬ ਸਿਆਸੀ ਪਾਰਟੀਆਂ ਦੇ ਝੰਡੇ ਲਗਾ। ਨਹੀਂ ਨਹੀਂ, ਕਿਸਾਨ ਯੂਨੀਅਨ ਦੇ ਝੰਡੇ ਲਾ ਕੇ ਨਹੀਂ ਲਾ ਰਹੇ, ਗਲਤ, ਲਾ ਕੇ ਨਹੀਂ ਲਾ ਰਹੇ। ਕਿਸਾਨ ਯੂਨੀਅਨ ਦਾ ਝੰਡਾ ਕਿਸੇ ਨੇ ਤਾਰਿਆ? ਉਂਝ ਠੀਕ ਹੈ ਵੀ ਉਸ ਪਿੰਡ ਦੇ ਵਿੱਚ ਜਿਵੇਂ ਹੁਣ ਰਾਜਨੀਤਿਕ ਇਲੈਕਸ਼ਨ ਨੇੜੇ, ਫਗਵਾੜੇ ਦੇ ਵਿੱਚ ਧਰਨੇ 'ਤੇ ਬੈਠਾ ਹੋਇਆ, ਉਹਨਾਂ ਨੂੰ ਗੰਨੇ ਦਾ ਸਮਰਥਨ ਮੁੱਲ ਨਹੀਂ ਮਿਲ ਰਿਹਾ, ਉਹਦੇ ਬਾਰੇ ਕੀ ਕਹੋਗੇ ਤੁਸੀਂ? ਉਹਦੇ ਬਾਰੇ ਆਪਾਂ ਉਹਨਾਂ ਦੇ ਸਮਰਥਕ ਹਾਂ। ਅੱਜ ਪੰਜਾਬ ਦਾ ਰੇਟ UP ਨਾਲੋਂ ਵੀ ਘੱਟ ਹੈ, ਪੇਮੈਂਟ ਰੁਕੀ ਹੋਈ ਹੈ, ਅਤੇ ਪੰਜਾਬ ਜਿਹੜਾ ਸਮਰਿਧ ਬਈ ਸਾਡੇ ਆਪਣੇ ਗੰਨੇ ਦੀ ਪੇਮੈਂਟ ਨਹੀਂ ਹੋਈ, ਦੂਜੇ ਪਾਸੇ ਅਸੀਂ ਕਰਜ਼ੇ 'ਚ ਫਾਂਸੀ ਖਾ ਰਹੇ ਹਾਂ, ਕੋਈ ਤਰੀਕਾ ਥੋੜ੍ਹਾ ਹੀ ਹੈ। ਅਤੇ ਇੰਨਾ ਕੁ ਤਾਂ ਸਾਨੂੰ ਦੇ ਦਿਓ, ਜਿੰਨੇ ਕੁ ਨਾਲ ਸਾਡਾ ਖਰਚਾ ਪੂਰਾ ਹੋ ਜਾਏ, ਇੰਨਾ ਕੁ ਤਾਂ ਦੇ ਦਿਓ ਯਾਰ। ਦੂਜੇ ਸਟੇਟਾਂ ਨਾਲੋਂ ਘੱਟ ਤਾਂ ਕਿਉਂ? ਨਾਲੇ ਤਾਂ ਪੰਜਾਬ ਕਹਿੰਦੇ ਸਭ ਤੋਂ ਉੱਤੇ ਹੈ, ਨਾਲੇ ਫਿਰ ਆਪਾਂ ਕੰਪੀਟੀਸ਼ਨ ਆਪਾਂ UP ਨਾਲ ਵੀ ਨਹੀਂ ਕਰ ਸਕਦੇ, ਠੀਕ ਹੈ? ਅਤੇ 400 ਰੁਪਏ ਗੰਨੇ ਦਾ ਰੇਟ ਅੱਜ ਦੇ ਟਾਈਮ 'ਚ ਘੱਟ ਤੋਂ ਘੱਟ ਹੋਣਾ ਚਾਹੀਦਾ, ਇਸ ਤੋਂ ਘੱਟ ਤਾਂ ਕੋਈ ਗੰਨਾ ਪਤਾ ਨਹੀਂ ਜਾਣਾ। ਹਾਂਜੀ, ਤੁਸੀਂ ਧਰਨੇ 'ਚ ਹਾਜ਼ਰੀ ਲਾਉਣ ਜਾਓਗੇ? ਮੇਰੀ ਤਾਂ ਹਾਜ਼ਰੀ ਹੀ ਹਾਜ਼ਰੀ ਹੈ, ਸਾਰੇ ਪੰਜਾਬ 'ਚ ਹਾਜ਼ਰੀ, ਜਿੱਥੇ ਲੋੜ ਪਏਗੀ, ਪੂਰੇ ਦੇਸ਼ 'ਚ ਜਿੱਥੇ ਲੋੜ ਪਏਗੀ ਉੱਥੇ ਸਾਡੀ ਹਾਜ਼ਰੀ ਹੈ। ਇਕੱਲੀ ਹਾਜ਼ਰੀ ਦੀ ਕੀ ਗੱਲ ਹੈ? ਭਿੜਨਾ ਪੈਗਾ ਉਹ ਵੀ ਕਰ ਲੇਗਾ ਆਪਾਂ, ਦੇ ਆਪਾਂ ਨੂੰ ਕੀ ਰੌਲਾ ਹੈ? ਅਤੇ ਬਗਰੇੜੀਆ ਸਾਹਿਬ ਨੇ ਕਿਹਾ ਸੀ ਕਿ ਅਸੀਂ ਕੋਆਪਰੇਟਿਵ ਬਣਾਵਾਂਗੇ, ਕੀ ਇਹ ਸੰਭਵ ਹੈ? ਦੇਖੋ ਉਹ ਤਾਂ ਉਹਨਾਂ ਦਾ ਇੱਕ ਆਈਡੀਆ ਹੈ, ਸੰਭਵ ਹੈ, ਕੁਛ ਵੀ ਸੰਭਵ ਹੈ। ਜਿਹੜਾ ਹੋ ਕੀ ਰਿਹਾ ਆਪਣੇ ਦੇਸ਼ ਦੇ ਵਿੱਚ, ਜਿਹੜਾ WTO ਦੇ ਵਿੱਚ ਦੇਸ਼ ਦੀ ਸਰਕਾਰ ਸ਼ਾਮਿਲ ਹੋ ਗਈ ਨਾ, ਉਹਦੇ 'ਚ ਆਪਣੇ ਦੇਸ਼ ਦੀ ਖੇਤੀ ਨੂੰ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਕਰਨਾ ਪਏਗਾ। ਅਤੇ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਕਰੀਏ, ਉੱਥੇ 10 ਵਰਗ ਕਿਲੋਮੀਟਰ ਐਵਰੇਜ ਹੈ। ਸਾਡੇ ਦੇਸ਼ ਦੇ ਵਿੱਚ 82% ਲੋਕ ਹੋਣ ਜਿਨ੍ਹਾਂ ਦੇ 2.5 ਏਕੜ ਤੋਂ ਘੱਟ ਐਵਰੇਜ ਹੈ, ਕਿਵੇਂ ਮੁਕਾਬਲਾ ਕਰਾਂਗੇ? ਕੋਈ ਵਿਉਂਤਬੰਦੀ ਸਾਨੂੰ ਵੀ ਕਰਨੀ ਪਏਗੀ। ਇਹ ਲੌਂਗ ਟਰਮ ਦੀ ਗੱਲ ਮੈਂ ਕਹਿ ਰਿਹਾ, ਲੌਂਗ ਟਰਮ ਦੀ ਗੱਲ ਕਹਿ ਰਿਹਾ। ਆਪਾਂ ਕੋਆਪਰੇਟਿਵ ਖੇਤੀ ਕਰ ਸਕਦੇ ਹਾਂ, ਆਪਾਂ 10 ਕਿਸਾਨ ਇਕੱਠੇ ਹੋ ਕੇ ਟਰੈਕਟਰ ਨਹੀਂ ਲੈ ਸਕਦੇ ਇੱਕ, ਜੇ ਆਪਾਂ 10 ਨੇ 10 ਟਰੈਕਟਰ ਲੈ ਜੇ 10 ਇੱਕ ਜਗ੍ਹਾ ਇਕੱਠੇ ਹੋਣ ਤੁਸੀਂ ਕੁਛ ਕੰਮ ਚੱਲ ਜਾਏਗਾ? ਇੰਨੀ ਕੁ ਤਾਂ ਸਹਿਮਤੀ ਕਰਨੀ ਹੈ, ਥੋੜ੍ਹੇ ਜਿਹੇ ਨਿਯਮ ਬਣਾਉਣੇ ਪੈਣੇ ਉਹਦੇ ਵਾਸਤੇ। ਆਹ ਕੋਆਪਰੇਟਿਵ ਮਿੱਲਾਂ ਨੇ ਨਹੀਂ ਚੱਲ ਰਹੀਆਂ, ਸ਼ੂਗਰ ਮਿੱਲਾਂ, ਇਹ ਕੋਆਪਰੇਟਿਵ ਦੇ ਹੈ। ਸਾਰਿਆਂ ਨੇ ਆਪਾਂ ਨੇ ਸ਼ੇਅਰ ਪਾਇਆ ਥੋੜ੍ਹਾ ਥੋੜ੍ਹਾ, ਤੁਸੀਂ 20,000 ਪਾਤੇ, ਮੈਂ 15,000 ਪਾਤੇ, ਆਪ ਚੱਲ ਰਹੀ ਹੈ ਅੱਗੇ। ਕੋਆਪਰੇਟਿਵ ਸਿਸਟਮ ਤਾਂ ਬਹੁਤ ਚੰਗਾ ਚੱਲ ਸਕਦਾ, ਪਰ ਉਹਦੇ 'ਚ ਥੋੜ੍ਹੀ ਜਿਹੀ ਇਮਾਨਦਾਰੀ ਚਾਹੀਦੀ ਹੈ, ਬਸ ਇੰਨਾ ਕੁ ਹੈ। ਸਾਡੇ ਦੇਸ਼ 'ਚ ਇਮਾਨਦਾਰੀ ਘੱਟ ਹੈ। ਇੱਕ ਜਿਹੜਾ ਪੂਰੇ ਭਾਰਤ ਦਾ ਕਿਸਾਨ ਹੈ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਅੰਦੋਲਨ ਕਰ ਰਿਹਾ, ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਅੰਦੋਲਨ ਕਰੇਗਾ ਸ਼ੁਰੂ? ਅਜੇ ਤਾਂ ਸੈਂਟਰ ਦੇ ਖਿਲਾਫ ਲੜ ਰਹੇ ਹਾਂ, ਅਜੇ ਤਾਂ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਦੇ ਅੰਡਰ 'ਤੇ ਅਗੰਨੇ ਵਾਲਾ ਹੈ, ਪੰਜਾਬ ਸਰਕਾਰ ਦੇ ਖਿਲਾਫ ਲੜਨਾ ਪਏਗਾ। ਅਤੇ ਮੇਜਰ ਜਿਹੜਾ ਜਾਂ ਅੱਜ ਦਾ ਅੰਦੋਲਨ ਉਹ ਸੈਂਟਰ ਦੇ ਖਿਲਾਫ, ਕਿਉਂਕਿ ਕਾਨੂੰਨ ਸੈਂਟਰ ਨੇ ਬਣਾਏ ਨੇ, ਪੰਜਾਬ ਸਰਕਾਰ ਨੇ ਉਹਦੇ ਪੱਖ 'ਚ ਰੈਜੂਲੇਸ਼ਨ ਵੀ ਪਾਸ ਕਰਤਾ ਸੀ, ਪਰ ਐਕਚੁਅਲੀ ਤਾਂ ਸੈਂਟਰ ਦਾ। ਇੱਕ ਪਾਸੇ ਕਿਸਾਨ ਯੂਨੀਅਨ ਵਾਲੇ ਕਹਿ ਰਹੇ ਨੇ ਕਿ ਅਸੀਂ ਚੋਣਾਂ ਲੜਾਂਗੇ, ਲੇਕਿਨ ਜਦ ਜਿਵੇਂ ਜਿਵੇਂ ਹੁਣ ਚੋਣਾਂ ਨਜ਼ਦੀਕ ਆ ਰਹੀਆਂ, ਤਾਂ ਲੋਕ ਕਿਸਾਨ ਯੂਨੀਅਨ ਦੇ ਝੰਡੇ ਲਾ ਕੇ ਆਪਣੇ ਘਰਾਂ ਦੇ ਉੱਪਰ ਜਿਹੜੇ ਹੈਗੇ ਮਤਲਬ ਸਿਆਸੀ ਪਾਰਟੀਆਂ ਦੇ ਝੰਡੇ ਲਗਾ। ਨਹੀਂ ਨਹੀਂ, ਕਿਸਾਨ ਯੂਨੀਅਨ ਦੇ ਝੰਡੇ ਲਾ ਕੇ ਨਹੀਂ ਲਾ ਰਹੇ,